ਇੱਕ ਵਾਰ ਫਿਰ ਖੇਡਿਆ ਗਿਆ ਮੌਤ ਦਾ ਨੰਗਾ ਨਾਚ, ਜਿਸ 'ਚ ਗਈ ਇੱਕ ਕੱਪੜਾ ਵਪਾਰੀ ਦੀ ਜਾਨ। ਘਟਨਾ ਜਲੰਧਰ ਸ਼ਹਿਰ ਦੀ ਹੈ, ਜਿੱਥੇ ਕੰਪਨੀ ਬਾਗ ਚੌਂਕ 'ਚ ਸ਼ੁੱਕਰਵਾਰ ਦੀ ਸਵੇਰ ਨੂੰ ਉੱਗੇ ਕੱਪੜਾ ਵਪਾਰੀ ਅਨਿਲ ਕੁਮਾਰ ਉਰਫ ਬਿੱਲਾ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਪਾਲ ਗਾਰਮੈਂਟਸ ਦੇ ਮਾਲਕ ਅਨਿਲ ਕੁਮਾਰ ਵਾਸੀ ਸ਼ਹੀਦ ਊਧਮ ਸਿੰਘ ਨਗਰ ਸਵੇਰ ਸਮੇਂ ਆਪਣੀ ਕਾਰ 'ਚ ਜਦੋਂ ਕੰਪਨੀ ਬਾਗ ਨੇੜਿਓਂ ਲੰਘੇ ਤਾਂ ਅਣਪਛਾਤੇ ਲੋਕਾਂ ਨੇ ਉਹਨਾਂ 'ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਏ। ਫਾਇਰਿੰਗ ਦੌਰਾਨ ਇੱਕ ਗੋਲੀ ਅਨਿਲ ਕੁਮਾਰ ਦੀ ਕਨਪੱਟੀ 'ਤੇ ਲੱਗੀ। ਉਹਨਾਂ ਨੂੰ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਜਿਸ ਸਮੇਂ ਇਹ ਘਟਨਾ ਵਾਪਰੀ ਉਸ ਸਮੇਂ ਪੁਲਿਸ BMC ਚੌਕ ਵਿੱਚ ਫਲੈਗ ਮਾਰਚ ਕੱਢਣ ਦੀ ਤਿਆਰੀ ਕਰ ਰਹੀ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅੱਜ ਵੀ ਸਵੇਰੇ 10 ਵਜੇ ਇਲਾਹਾਬਾਦ ਬੈਂਕ ਔਰ GPO ਦੇ ਵਿਚਕਾਰ ਇੱਕ ਫੋਰਚੂਨਰ ਗੱਡੀ ਖੜ੍ਹੀ ਸੀ, ਜਿਹਦੇ ਵਿੱਚ ਇਹ ਬੈਠੇ ਹੋਏ ਸੀ। ਇਹਨਾਂ ਦੇ ਨਾਲ ਵੀ ਕੋਈ ਇੱਕ ਵਿਅਕਤੀ ਬੈਠਾ ਸੀ ਔਰ ਜਿਹਨੇ ਇਹਨਾਂ ਨੂੰ ਪੁਆਇੰਟ ਬਲੈਂਕ ਰੇਂਜ ਤੋਂ ਇੱਥੇ ਫਾਇਰ ਕੀਤਾ ਹੈ ਔਰ ਬਾਕੀ ਇਹਦੀ ਤਫਤੀਸ਼ ਅਸੀਂ ਕਰ ਰਹੇ ਹਾਂ। ਜਿਹੜਾ ਹੁਣ ਤੱਕ ਪਤਾ ਲੱਗਿਆ ਇਹ ਕੋਈ ਮਿਸਟਰ ਅਨਿਲ ਕੁਮਾਰ ਹੈ, ਜਿਹਨਾਂ ਦਾ ਪਾਲ ਗਾਰਮੈਂਟਸ ਦਾ ਔਰ ਕੁਝ ਮਨੀ ਐਕਸਚੇਂਜਰ ਦਾ ਕੰਮ ਹੈਗਾ ਇੱਥੇ। ਬਟ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਕਰਕੇ ਕਿਸੇ ਨਾਲ ਗੱਲ ਕਰ ਰਹੇ ਸੀ ਔਰ ਵਿਅਕਤੀ ਇਹਨਾਂ ਦੇ ਨਾਲ ਬੈਠਾ ਸੀ, ਉਸ ਦੇ ਨਾਲ ਕੋਈ ਗੱਲ ਹੋਈ ਔਰ ਅਸੀਂ ਪਤਾ ਫਲੈਗ ਮਾਰਚ ਹੋ ਰਿਹਾ। ਇਤਨਾ ਕ੍ਰਾਈਮ ਕਿਆ? ਕ੍ਰਾਈਮ ਤੋਂ ਹੈ, ਕ੍ਰਾਈਮ ਕੋ ਡਿਟੈਕਟ ਕਰਨਾ ਹਮਾਰਾ ਕਾਮ ਹੈ, ਜਲਦੀ ਇਸ ਕੋ ਵੀ ਫੇਸ ਕਰੇਂ। ਲਗਤਾ ਹੈ ਕਿਉਂਕਿ ਪੁਆਇੰਟ ਬਲੈਂਕ ਰੇਂਜ ਸੇ ਲੈਫਟ ਸਾਈਡ ਤੋਂ, ਉਹ ਡਰਾਈਵਰ ਸੀਟ 'ਤੇ ਬੈਠੇ ਸੀ, ਇਹ ਲੈਫਟ ਸਾਈਡ ਤੋਂ ਬੈਠੇ ਸੀ। ਉੱਥੋਂ ਇੱਕ ਹੀ ਗੋਲੀ ਹੈ ਜਿਹੜੀ ਆਰ ਪਾਰ ਹੋਈ ਔਰ ਕੈਸ਼ੀਅਰ ਨੇ ਦੇਖਿਆ ਬੰਦਾ ਬੈਠਾ ਹੋਇਆ ਆਪਸ 'ਚ, ਹੈਲਮਟ ਵੀ ਪਾਇਆ, ਉਹੀ ਅਸੀਂ ਵੀ ਸੁਣਿਆ। ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਸਿੱਖ ਦੱਸ। ਬਿਊਰੋ ਰਿਪੋਰਟ, ਪੰਜਾਬ ਟੂਡੇ।